हाँ जी, सत श्री अकाल जी। थोड़ा स्वागत है साडे चैनल विश्वकर्मा मोटर गराज ते। अज साडे कोल आई जी i20। इनू प्रॉब्लम आ जी इंजन नॉकिंग दी। सिलेंडर आ मिसिंग कर रहा ते गड्डी नॉकिंग करदी है जी। ते असीं तुहानूं दस्सांगे भी इहदे च की प्रॉब्लम निकलदी आ ते उहदा हल किवें करदे आ जी। पहिलां तुहानूं दिखाउने आ स्टार्ट करके भी गड्डी की करदी है। ਜਿਹੜਾ ਇਹਦੇ 'ਚ ਫਾਲਟ ਹੈ ਜੀ, ਉਸ ਫਾਲਟ ਕਰਕੇ ਨਾ ਤਾਂ ਇਹਦਾ ਏਸੀ ਔਨ ਹੁੰਦਾ ਤੇ ਗੱਡੀ ਨਾ ਹੀ ਪਿਕਅਪ ਲੈਂਦੀ ਆ ਤੇ ਇੰਜਨ ਨੌਕਿੰਗ ਕਰੀ ਜਾਂਦਾ, ਵਾਈਬ੍ਰੇਟ ਕਰੀ ਜਾਂਦਾ। ਤੇ ਤੁਹਾਨੂੰ ਦਿਖਾਉਣੇ ਆ ਸਟਾਰਟ ਕਰਕੇ ਕੀ ਕਰਦੀ ਆ। ਇਹ ਬਾਈ ਨੇ ਗੱਡੀ ਹੈ ਜਿਹੜੀ ਚੈੱਕ ਕਰਾਈ ਆ ਜੀ। ਤੇ ਕੋਈ ਮਕੈਨਿਕਾਂ ਦਾ ਵੀ ਇਹਦੇ ਈਸੀਐਮ ਦੇ ਵਿੱਚ ਪ੍ਰੋਬਲਮ ਆ ਤੇ ਕੋਈ ਆਂਦਾ ਵੀ ਇਹਦੇ ਇੰਜੈਕਟਰ ਦੇ ਵਿੱਚ ਪ੍ਰੋਬਲਮ ਆ, 3 ਨੰਬਰ ਵਾਲੇ ਇੰਜੈਕਟਰ ਦੇ ਵਿੱਚ ਪ੍ਰੋਬਲਮ ਆ। ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸਕੈਨ ਕਰਕੇ ਕੀ ਫਾਲਟ ਨਿਕਲਦਾ ਤੇ ਕਿਵੇਂ ਕੱਢਦੇ ਆ ਜੀ ਫਾਲਟ। ਕਈ ਆਂਦੇ ਸੀ ਵੀ ਇਹਦਾ ਈਸੀਐਮ ਖੋਲ੍ਹ ਕੇ ਆਪਾਂ ਨੂੰ ਰਿਪੇਅਰ ਕਰਨਾ ਪਊਗਾ ਤੇ ਕਈ ਆਂਦੇ ਸੀ ਜਿਹੜਾ ਇਹਦਾ ਇੰਜੈਕਟਰ ਹੈ ਇਹਦੇ 'ਚ ਪ੍ਰੋਬਲਮ ਆ। ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕੀ ਫਾਲਟ ਹੈ, ਕੀ ਕੱਢਦੇ ਆ ਫਾਲਟ ਤੇ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕਰਦੇ ਆ ਜੀ ਕੰਮ। ਹਾਂਜੀ, ਹੁਣ ਤੁਹਾਨੂੰ ਕਰਕੇ ਦਿਖਾਉਣੇ ਆ ਸਟਾਰਟ ਤੇ ਦਿਖਾਉਣੇ ਆ ਵੀ ਇੰਜਨ ਕਿਵੇਂ ਕਰਦਾ ਨੌਕਿੰਗ। ਮਾਰੀ ਸੈਲਫ ਛੋੜੇ ਵੀਰ। ਆ ਤੁਸੀਂ ਦੇਖ ਸਕਦੇ ਹੋ इंजन माउंट तो जोड़ा वाइब्रेट कर रहा इंजन जोड़ा मिसिंग कर रहा। गड्डी 3 सिलेंडर चल रही है तो करके जी इसकी मिसिंग ज़्यादा आ रही है। तो हुण करांगे काम तो तुहानूं दिखाउने आ भी की फॉल्ट निकलदा ते किवें करदे इहनूं ओके रिपोर्ट। हाँ जी, जी इंजन की वाइब्रेशन है वो क्यों कर रहा थोड़ा दिखाने भी किहड़े सिलेंडर दे विच फॉल्ट है। उन्होंने करांगे जी आपां स्कैन। हाँ जी, आ जिहड़ा तुसीं देख सकदे हो सिलेंडर नंबर 3 का जिहड़ा आई जांदा जी फॉल्ट। ਹੁਣ ਇਹਨੂੰ ਇਹਦਾ ਲੱਭਾਂਗੇ ਫਾਲਟ ਤੇ ਇਹਨੂੰ ਕਰਾਂਗੇ ਜੀ ਬਿਲਕੁਲ ਓਕੇ ਰਿਪੋਰਟ। ਹਾਂਜੀ, ਗੱਡੀ ਨੂੰ ਅਸੀਂ ਸਕੈਨ ਕਰ ਲਿਆ ਤੇ ਜਿਹੜਾ ਇਹਦਾ ਫਾਲਟ ਆਇਆ ਜੀ 3 ਨੰਬਰ ਸਿਲੰਡਰ ਦਾ ਫਾਲਟ ਆਇਆ। ਤੇ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਜੀ ਅਸੀਂ ਇਹਦੀ ਸਪਲਾਈ ਚੈੱਕ ਕੀਤੀ ਹੈ। ਇਹਦੇ ਵਿੱਚ ਸਪਲਾਈ ਨਹੀਂ ਆਉਂਦੀ ਗੀ ਤੇ ਆਪਾਂ ਸਭ ਤੋਂ ਪਹਿਲਾਂ ਇਹਦੀ ਵਾਇਰਿੰਗ ਚੈੱਕ ਕਰਾਂਗੇ ਜੀ। ਤੁਹਾਨੂੰ ਦਿਖਾਉਣੇ ਆ ਵੀ ਕੀ ਫਾਲਟ ਨਿਕਲਦਾ। ਪਹਿਲਾਂ ਇਹਦੀ ਕਰਾਂਗੇ ਜੀ ਵਾਇਰਿੰਗ ਚੈੱਕ ਤੇ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਅਸੀਂ ਕਰਦੇ ਹਾਂ ਕੰਮ ਤੇ ਕਿਵੇਂ ਕੱਢਦੇ ਹਾਂ ਗੱਡੀ ਦਾ ਫਾਲਟ। ਹਾਂਜੀ, ਇਹਦੇ ਵਿੱਚ ਜਿਹੜੀ ਇੰਜੈਕਟਰ ਵਾਲੀ ਵਾਇਰਿੰਗ ਆਉਂਦੀ ਆ ਜਿਹੜਾ ਫਾਲਟ ਆ ਉਹ ਇਹਦੇ ਵਿੱਚ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਕਿਵੇਂ ਕੱਢਦੇ ਆ ਫਾਲਟ। ਸਭ ਤੋਂ ਪਹਿਲਾਂ ਜਿਹੜੇ ਇੰਜੈਕਟਰ ਵਾਲੇ ਕੈਪਲਰ ਲਾ ਕੇ ਇਹਨੂੰ ਅਸੀਂ ਬਾਹਰ ਕੱਢ ਲਾਂਗੇ ਜੀ। ਅਸੀਂ ਉੱਪਰ ਕੱਢ ਲਿਆ ਤੇ ਆਹ ਜਿਹੜੇ ਲੋਕ ਅਸੀਂ ਪੱਟ ਲਏ ਤੇ ਤੁਸੀਂ ਦੇਖ ਸਕਦੇ ਹੋ ਫਾਲਟ ਜਿਹੜੀ ਵਾਇਰਿੰਗ ਆ ਇਹ ਇਸ ਫੱਟੀ ਦੇ ਨਾਲ ਲੱਗ ਕੇ ਤਾਰਾਂ ਘਾਸ ਕੇ ਟੁੱਟ ਚੁੱਕੀਆਂ ਹਨ ਤੇ ਜਿਹਦੇ ਨਾਲ ਜਿਹੜਾ 3 ਨੰਬਰ ਵਾਲੇ ਇੰਜੈਕਟਰ ਦੇ ਵਿੱਚ ਸਪਲਾਈ ਨਹੀਂ ਆਉਂਦੀ ਤੇ ਗੱਡੀ ਮਿਸਿੰਗ ਕਰੀ ਜਾਂਦੀ ਹੈ। ਆਹ ਜਿਹੜਾ ਫਾਲਟ ਹੈ ਜੀ ਇਹ ਗੱਡੀ ਦੇ ਵਿੱਚ ਫਾਲਟ ਹੈ। ਕੋਈ ਕਹਿੰਦਾ ਅਸੀਂ ਈਸੀਐਮ ਕਰਨਾ ਪਊਗਾ, ਕੋਈ ਕਹਿੰਦਾ ਇੰਜੈਕਟਰ ਚੇਂਜ ਕਰਨਾ ਪਊਗਾ। ਤੇ ਫਾਲਟ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਮਾਮੂਲੀ ਜਿਹਾ ਫਾਲਟ ਹੈ ਜਿਹੜਾ ਇਹਦੇ 'ਚ ਹੈ। एक जिहड़ी वायरिंग है वो टुटी हुई है नालों ते वो जिहड़ा सर्किट है इहदा ओपन आई जांदा जी। हाँ जी, जिहड़े 3 नंबर सिलेंडर दे सर्किट ओपन वाला इशू आ वो आ वायरिंग करके आ वायरिंग टुटी सी। हुण इहदी जिहड़ी सप्लाई असीं जोड़ देंगे ते फिर तुहानूं दिखाउने आ भी गड्डी की करदी आ। हाँ जी, जिहड़ा कनैक्शन है वो असीं जोड़ते आ तारां दे, तुसीं देख सकदे हो। ਤੇ ਹੁਣ ਇਹਦੀ ਕਰਾਂਗੇ ਫਿਟਿੰਗ ਤੇ ਤੁਹਾਨੂੰ ਦਿਖਾਉਣੇ ਆ ਜਿਹੜਾ 3 ਨੰਬਰ ਸਿਲੰਡਰ ਦਾ ਐਰਰ। ਹਾਂਜੀ, ਵਾਇਰਿੰਗ ਦੀ ਫਿਟਿੰਗ ਕਰਤੀ ਹੈ ਪੂਰੀ ਤਰ੍ਹਾਂ ਓਕੇ। पाया पेट्रोली फिर दे चले मेरा मोटरसाइकिल वाले भाऊ का चक्कर है।
ਕਰੋ ਬਈ ਸਟਾਰਟ। ਫਿਟਿੰਗ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਜੀ। ਹੁਣ ਮਾਰਾਂਗੇ ਸੈਲਫ ਤੇ ਤੁਹਾਨੂੰ ਦਿਖਾਉਣੇ ਆ 3 ਨੰਬਰ ਸਿਲੰਡਰ ਆ ਜਿਹੜਾ। ਲਓ ਜੀ ਇੰਜਨ ਹੋ ਚੁੱਕਿਆ ਬਿਲਕੁਲ ਸਮੂਥ। ਏਸੀ ਆਨ ਕਰੀ। ਲਓ ਜੀ ਏਸੀ ਵੀ ਜਿਹੜਾ ਆਨ ਹੋ ਚੁੱਕਾ। ਜੇ ਸਿਲੰਡਰ ਕੰਮ ਛੱਡ ਜਿਹੜਾ ਉਹਦੇ ਨਾਲ ਏਸੀ ਦੀ ਸਮੱਸਿਆ ਵੀ ਆ ਜਾਂਦੀ ਹੈ ਜੀ। ਹਾਂਜੀ ਤੁਸੀਂ ਦੇਖ ਸਕਦੇ ਹੋ ਜਿਹੜੀ ਅਸੀਂ ਵਾਇਰਿੰਗ ਦੀ ਫਿਟਿੰਗ ਕਰਤੀ ਹੈ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਲਾਵਾਂਗੇ ਇੱਕ ਵਾਰੀ ਸਕੈਨਰ। ਹਾਂਜੀ ਆ ਜਿਹੜਾ ਤੁਸੀਂ ਪਹਿਲਾਂ ਫਾਲਟ ਦੇਖਿਆ ਵੀ ਆ ਜਿਹੜਾ ਐਰਰ ਆਈ ਜਾਂਦਾ ਸੀਗਾ, ਤੇ ਇਹਨੂੰ ਹੁਣ ਆਪਾਂ ਕਰਦੇ ਹਾਂ ਕਲੀਅਰ। ਤੁਸੀਂ ਦੇਖ ਸਕਦੇ ਹੋ ਨੋ ਫਾਲਟ ਹੋ ਚੁੱਕਿਆ। ਹੁਣ ਮਾਰਾਂਗੇ ਸੈਲਫ ਤੇ ਕਰਾਂਗੇ ਸਟਾਰਟ ਜੀ। ਲਓ ਜੀ ਕੋਈ ਇੰਜਨ ਚੈੱਕ ਲਾਈਟ ਨਹੀਂ, ਗੱਡੀ ਬਿਲਕੁਲ ਹੋ ਚੁੱਕੀ ਆ ਓਕੇ। ਇੰਜਨ ਦੇ ਵਿੱਚ ਵੀ ਕੋਈ ਫਾਲਟ ਨਹੀਂ ਗਾ ਜੀ। ਜਿਹੜਾ 3 ਨੰਬਰ ਸਿਲੰਡਰ ਦੀ ਵਾਇਰਿੰਗ ਦਾ ਇਸ਼ੂ ਸੀਗਾ ਜੀ ਉਹ ਆਪਾਂ ਕਰਤਾ ਬਿਲਕੁਲ ਓਕੇ ਰਿਪੋਰਟ। ਹਾਂਜੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਆਪਣਾ ਨੋ ਫਾਲਟ ਹੈ ਜੀ, ਕੋਈ ਫਾਲਟ ਨਹੀਂ ਗਾ। ਹੁਣ ਇਹਦੀ ਆਪਾਂ ਫਿਊਲ ਲੀਕੇਜ ਦਾ ਜਿਹੜਾ ਟੈਸਟ ਆ ਉਹ ਲੈ ਲਾਂਗੇ ਜੀ। ਇੰਜੈਕਟਰ ਕੋਡਿੰਗ ਆ ਜਿਹੜੀ ਬਿਲਕੁਲ ਓਕੇ ਆ। ਇਹਦੇ ਨਾਲ ਕੀ ਹੁੰਦਾ ਜੀ, ਜੇ ਆਪਾਂ ਇਹਨੂੰ ਕਰ ਲੈਂਦੇ ਆ ਇਸ ਤਰੀਕੇ ਨਾਲ ਚੈੱਕ ਕਰ ਲੈਂਦੇ ਆ ਤਾਂ ਜਿਹੜੀ ਇੰਜੈਕਟਰਾਂ ਦੀ ਕੋਈ ਮਾੜੀ ਮੋਟੀ ਨੋਕਿੰਗ ਹੁੰਦੀ ਆ, ਜਿਵੇਂ ਉਹਦਾ ਜਿਹੜਾ ਸਰਕਿਟ ਸੀ ਉਹ ਟੁੱਟਿਆ ਸੀਗਾ ECM ਨਾਲੋਂ, ਤੇ ਜਿਹੜੀ ਕੋਈ ਮਾੜੀ ਮੋਟੀ ਨੋਕਿੰਗ ਆ ਜੀ ਉਹ ਖਤਮ ਹੋ ਜੂਗੀ। ਇਹਨੂੰ ਕਰਾਂਗੇ ਜੀ ਆਪਾਂ ਓਕੇ। ਤੇ RPM ਤੁਸੀਂ ਦੇਖ ਸਕਦੇ ਹੋ ਆਪਣੇ ਆਪ ਗੱਡੀ ਲੈ ਰਹੀ ਆ। ਮੈਂ ਕੋਈ ਰੇਸ ਨਹੀਂ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ RPM ਵੱਧ ਚੁੱਕੇ ਨੇ। RPM ਆ ਜਿਹੜੇ ਵੱਧ ਚੁੱਕੇ ਨੇ, ਮੈਂ ਕੋਈ ਰੇਸ ਨਹੀਂ ਕਰ ਰਿਹਾ। ਤੇ ਇਹਦੇ ਨਾਲ ਆ ਜਿਹੜਾ ਇਹਦਾ ਸਿਸਟਮ ਆ ਜੀ ਬਿਲਕੁਲ ਹੋ ਜਾਊਗਾ ਓਕੇ। ਇੰਜਨ ਦਾ ਸਾਊਂਡ ਆ ਜਿਹੜਾ ਬਿਲਕੁਲ ਸਹੀ ਹੋ ਜਾਊਗਾ ਜੀ। ਆਪਣੇ ਆਪ ਸਲੋ ਹੋ ਰਿਹਾ ਜੀ ਇੰਜਨ, ਆਪਣੇ ਆਈਡਲ RPM ਤੇ ਆ ਜਾਊਗਾ। ਲਓ ਸਿਸਟਮ ਸਾਡਾ ਹੋ ਚੁੱਕਿਆ ਬਿਲਕੁਲ ਓਕੇ। ਆਪਣੇ ਆਈਡਲ ਤੇ ਗੱਡੀ ਆ ਚੁੱਕੀ ਆ। ਜਿਹੜੇ RPM ਆ ਸਹੀ ਹੈ ਜੀ। ਹਾਂਜੀ ਮਾਰਾਂਗੇ ਸੈਲਫ ਤੇ ਕਰਾਂਗੇ ਸਟਾਰਟ। ਮਾਰੀ ਛੋਟੇ ਸੈਲਫ। ਆ ਜਿਹੜਾ ਇੰਜਨ ਮਾਊਂਟ ਸੀ ਹੁਣ ਬਿਲਕੁਲ ਖੜ ਚੁੱਕਿਆ ਜੀ। ਪਹਿਲਾਂ ਬਹੁਤ ਜ਼ਿਆਦਾ ਵਾਈਬਰੇਟ ਕਰਦਾ ਸੀਗਾ, ਹੁਣ ਇੰਜਨ ਚੱਲ ਰਿਹਾ ਜੀ ਪੂਰਾ ਸਮੂਥ। ਤੁਸੀਂ ਦੇਖ ਸਕਦੇ ਹੋ ਕੋਈ ਵਾਈਬਰੇਟ ਨਹੀਂ, ਬਿਲਕੁਲ ਓਕੇ ਆ। ਧੰਨਵਾਦ ਜੀ। ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ।